एक बारी फिर स्वागत। उम्मीद है कि हुण तक की गलबात तुहानूं जरूर चंगी लगी होवेगी। सो दूसरे भाग दे विच असीं फिर दुबारा तुहाडे नाल हाजिर हाँ। और एक बार फिर याद करवा दी कि यह प्रोग्राम तुहाडे तक पहुँचदा करन दे लई सानूं सहयोग होमियो क्लीनिक का सहयोग हासिल है। सहयोग होमियो क्लीनिक ब्रैम्पटन दे विच 145 क्लीयरेंस स्ट्रीट यूनिट नंबर 26 दे विच स्थित है। कैनेडा दे क्लीयरेंस दे बिल्कुल खूंजे दे उपर, जे तुसीं स्टील्स वाले पासों कैनेडा दे उपर जा रहे हो तो टिम हॉटन वाले ड्राइववे दे विच तुसीं लैफ्ट लै के तो बिल्कुल जो तुम मगर जाओगे तो सहयोग होमियो क्लीनिक का जो बोर्ड आनू बहर दिस पैना। सो जो तुम क्लीयरेंस से जाने क्लीयरेंस से मुड़ना तो उत्तर लैफ्ट लै लो, जो तुम क्वीन वाले पास कनेडा से जाने तो क्लीयरेंस के उपर राइट करके तो पहला ड्राइवे जरा जी वह खब्बे पासे उस प्लस के मुड़ता तो बिल्कुल तकरीबन अखीर से जाके तो सज्जे पासे देखोगे थानू दिख जाएगा जी सहयोग होमियो क्लीनिक का जोड़ा क्लीनिक का बार साइनबोर्ड लगे। और वाकन क्लीनिक है, किस तरह अपॉइंटमेंट बनाने की लड़ नहीं, पर फिर भी थोड़ू कोई इनफॉर्मेशन चाहिए है तो 647-855-2516 से गलबात कर सकते हो। परमिंदर जी एक बार फिर स्वागत है। थैंक यू सो मच सिद्धू जी, तुम्हें देखने वाले सारे दर्शकों वंस अगेन सत श्री अकाल। सो आप गलबात कर रहे इनफ्लुएंजा बारे। सो इनफ्लुएंजा जोड़ा है जी, चलो आप बच्चों की गलबात कर ली, व्डिया के भी जोड़ा जी वह कदों हानिकारक हो सकता? एज वी डिस्कस अर्लीअर के जेडे ओ इंसान जिन्हों ऑलरेडी क्रॉनिक हेल्थ इशूज़ है जेडे ऑलरेडी हार्ट के मरीज ने या जेडे कि डायबिटिक है या फिर जिन्हें अंदर कोई मेजर हेल्थ इशू ऑलरेडी चल रहा है, किडनी डिसऑर्डर हैगा, लिवर डिसऑर्डर है, तो क्योंकि ऑलरेडी उन्होंने कोई ना कोई एक वाइटल ऑर्गन जिद से जिंदगी निर्भर करती ऑलरेडी कमजोर है, तो उन्होंने कंडीशन के अंदर यस कॉम्प्लीकेशन हो सकती ने, फ्लू जरा उन्होंने होर भी तंग कर सकता है। जिमें कि जिन्हें दे वीक हार्ट होन, कंजेस्टिव हार्ट फेलियर हो, कोई इशूज़ होन उन्होंने हार्ट के वीकनेस हो, ड्यूरिंग फ्लू की होंदा है कि थोड़ा बिकॉज ऑफ द स्ट्रेस ऑन द बॉडी थोड़ा ब्लड प्रेशर जरा राइज करता है, ब्लड प्रेशर वधन नाल पैल्पिटेशन होंगी हैगी है, फ्लू जरा है तुहाडे जरा इलैक्ट्रिकल इंपल्स है हार्ट के जिन्हों की आप कहने स्पार्क इन द हार्ट, वो इलैक्ट्रिकल करंट न भी यह डिस्टर्ब करता, जिस नाल कई बार बिकॉज ऑफ द फ्लू हार्ट अटैक्स भी पेशेंट्स के अंदर आते हैं। सो इस करके बजुर्गों को जिन्हों के अंदर स्पैशली हार्ट इशूज हो या कोई सर्जरीज हुई होन, ओपन हार्ट होए होन, जिन्हें अंदर स्टंट्स पे होन, तो उन्होंने भी इनकरेज किया जाता भी तुम्हें फ्लू नहीं होना चाहिए, यू गैस शुड हैव एंटीवायरल्स बिफोर दैट। फिर कई बार इदा भी होंगे है भी ये वायरस जोड़ा आ उदा भी थोड़े हार्ट जे तुम हार्ट की कोई इशू नहीं है तो हार्ट की झिल्ली जी हैगी अंदर मायोकार्डिटिस इनफ्लेमेशन हार्ट की जी मसल है उसके अंदर सोज पैदा कर सकता जिद अगेन थोड़ा प्रॉब्लम आ सकती है। उत्थे जोड़ा मरीज कहना मेरा दिल दुखता जो मैं सह लिना, सह लैन के मेरी चेस्ट पेन होंगी है, या फिर कई बार इंसेफलाइटिस भाव ब्रेन की इनफ्लेमेशन भी हो सकती हैगी है, कई बार जे ये सैपसिस हो सकता जिमें कि बहुत ज़्यादा इनफेक्शन फैल जाने लंग्स के अंदर रेस्पिरेटरी इनफेक्शन हो जाने वाई मल्टीपल ऑर्गन के अंदर इशूज़ आ जाते हैं, जिमें कि थोड़ी किडनीज के अंदर इनफेक्शन हो जाती है, यूरनरी ट्रैक्स इनफेक्शन आ जाती है, चैसट ऑलरेडी इनफेक्शन सी इनफ्लुएंजा तो आप शुरू हुए थे, सो जो सारे ऑर्गनस से अटैक आ जाता तो मल्टीपल ऑर्गन फेलियर तक कंडीशन जी जा सकती हैगी है। सो भाव एक कंडीशन जानलेवा वड्या भी हो सकती हैगी है जे इस ऑन टाइम ट्रीट ना किया जाए। बहुत बार इदा होंगे कि फ्लू में आप थोड़ा बहुत ही जानते हैं, ईवन यंगस्टर्स के अंदर भी जो ऑन टाइम ट्रीटमेंट ना लिया जाए तो यंगस्टर्स नमूनिया हो सकता तो फिर इन्ना क ज़्यादा एडवर्स हो जाता है कि फिर ईवन एंटीबायोटिक्स तक कम नहीं करते तो पेशेंट ईवन स्टीरोइड्स या हॉर्मोन्स तक भी जाना पैंदा है जी। आम तौर के उपर जो इनफ्लुएंजा असं उन्ना बहुत ज़्यादा सीरीयस नहीं लेंगे, ये सोचते हैं कि शायद लंग्स तक ही यदि मार हैगी। बिल्कुल जी, लंग्स तो अलावा यह बाकी के जो ऑर्गन्स ने उन्होंने उपर कोई इफेक्ट करता? बिल्कुल जी, दैट्स व्हाट वी डिस्कस के जे कल्ला लंग्स तक नहीं सीमित हैगा, ये थोड़े दिमाग की झिल्लिया सोज पा सकता, हार्ट की झिल्लिया सोज पा सकता, हार्ट के मसल्स नू सोज पा सकता, किडनी के अंदर इनफेक्शन पैदा कर सकता। सो सारे ऑर्गन्स पूरी बॉडी पर असर पा के सारे के सारे बॉ जो ऑर्गन्स उन्होंने कट्ठा अटैक करके भी कट्ठे ऑर्गन्स नू भी फेल कर सकता। सो इन्ना मतलब एडवर्स भी हो सकता, मतलब वो काफ़ी एडवर्स केसिस के अंदर होंगे कि बिल्कुल ही तुम कुछ ध्यान नहीं दिता, बट यह है कि हो सकता है। सो इस करके वो इंसान जिन्हें अंदर ऑलरेडी एज वी डिस्कस के मल्टीपल हैल्थ इशूज कोई चल रहे हो उन्होंने कभी भी फ्लू को अनगहला नहीं करना चाहिए या उसनों लाइटली नहीं लेना चाहिए है। ये तो आप एज वी डिस्कस भी ओल्डर पेशेंट्स के अंदर जिन्हें ऑलरेडी प्रॉब्लम है, बट एज वी सैड के ईवन जिन्होंने कोई प्रॉब्लम नहीं हैल्दी ह्यूमन बींग्स के अंदर भी सडन अटैक करके तुहाडे लंग्स से अटैक करके तुहानू बिल्कुल बैड रिडन कर सकता है, लंग्स के अंदर नमूनिया पैदा करके तुहानू इहो जी कंडीशन तक ले जा सकता है जिहड़ी कि फेटल हो सकती है। सो इस करके डू नॉट इग्नोर जे कंडीशन तीन चार दिन रिवर्स नहीं हो रही तो कॉम्प्लीकेटड ही होंगी जा रही है या फिर बुखार कंट्रोल च नहीं आ रहा
ਤਾਂ ਰਾਈਟ ਅਵੇ ਮੈਡੀਕਲ ਇੰਟਰਵੈਂਸ਼ਨ ਦੀ ਜ਼ਰੂਰਤ ਹੈ। ਆਮ ਤੌਰ ਦੇ ਉੱਪਰ ਕਿਉਂਕਿ ਜਦੋਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਜਦੋਂ ਡਾਕਟਰਾਂ ਕੋਲ ਜਾਈਦਾ ਤਾਂ ਉਹ ਇਹਨੂੰ ਬਹੁਤਾ ਲਾਈਟ ਲੈਂਦੇ ਨੇ, ਹੋਸਪਿਟਲ ਕਿਉਂਕਿ ਲਾਈਨਾਂ ਲੰਬੀਆਂ ਹੁੰਦੀਆਂ ਨੇ, ਹੋਸਪਿਟਲ ਜਿਹੜਾ ਇਨਸਾਨ ਜਿਹੜਾ ਉਹ ਜਾਣ ਤੋਂ ਕੰਨੀ ਕਤਰਾਉਂਦਾ ਕਿ ਸਾਡਾ ਜਿਹੜਾ ਜੀ ਸਾਡੇ ਵਾਕ ਇਨ ਕਲੀਨਿਕ ਜਾਂ ਫਿਰ ਅਰਜੈਂਟ ਕੇਅਰ ਸੈਂਟਰ ਜਿਹੜੇ ਨੇ ਜਾਂ ਸਾਡੇ ਫੈਮਿਲੀ ਡਾਕਟਰ ਨੇ ਉੱਥੇ ਜਾ ਕੇ ਸਰਜਰੀ ਸਾਨੂੰ ਜਾ ਕੇ ਅਤੇ ਲੰਬੀ ਵੇਟ ਜਿਹੜੀ ਆ ਐਮਰਜੈਂਸੀ ਦੇ ਵਿੱਚ ਨਾ ਕਰਨੀ ਪਵੇ। ਪਰ ਉੱਥੇ ਦੋਸਤੋ ਅਣਗਹਿਲੀ ਬਿਲਕੁਲ ਨਹੀਂ ਕਰਨੀ ਚਾਹੀਦੀ। ਜਦੋਂ ਤੁਸੀਂ ਐਮਰਜੈਂਸੀ ਦੇ ਵਿੱਚ ਜਾਓਗੇ ਉੱਥੇ ਤੁਹਾਡਾ ਬਲੱਡ ਟੈਸਟ ਵੀ ਹੋ ਜਾਣਾ, ਤੁਹਾਡਾ ਯੂਰਨ ਟੈਸਟ ਵੀ ਹੋ ਜਾਣਾ, ਤਕਰੀਬਨ ਸਾਰੇ ਟੈਸਟ ਜਿਹੜੇ ਹੋਏ ਨੇ ਜੇ ਉਹਦੇ ਵਿੱਚੋਂ ਇਨਫੈਕਸ਼ਨ ਜਿਹੜਾ ਕਿਤੇ ਆ ਗਿਆ ਤਾਂ ਉਹਨਾਂ ਨੇ ਰਾਈਟ ਵੇ ਇਲਾਜ ਸ਼ੁਰੂ ਕਰ ਦੇਣਾ। ਕਈ ਵਾਰੀ ਇਹ ਕਿ ਜਿਹੜੀ ਅੱਜ ਕੱਲ੍ਹ ਨਵੀਆਂ ਜਦੋਂ ਬਿਮਾਰੀਆਂ ਆਉਂਦੀਆਂ ਨੇ ਬੋਡੀ ਨੇ ਉਸ 'ਤੇ ਕੀ ਰਿਐਕਟ ਕਰਨਾ, ਬਹੁਤੀ ਵਾਰੀ ਕੁਝ ਸਾਡੀ ਅਣਗਹਿਲੀ, ਜਦੋਂ ਤੱਕ ਡਾਕਟਰਾਂ ਨੂੰ ਬਿਮਾਰੀ ਦੀ ਸਮਝ ਆਉਂਦੀ ਉਦੋਂ ਤੱਕ ਟਾਈਮ ਕਾਫੀ ਗੁਜ਼ਰ ਚੁੱਕਾ ਹੁੰਦਾ। ਬਿਲਕੁਲ ਜੀ ਬਿਲਕੁਲ। ਸੋ ਇਸ ਕਰਕੇ ਉੱਥੇ ਅਣਗਹਿਲੀ ਜਿਹੜੀ ਆ ਉਹ ਬਿਲਕੁਲ ਨਹੀਂ ਵਰਤਣੀ ਚਾਹੀਦੀ। ਦੈਟਸ ਰਾਈਟ। ਜਿੱਦਾਂ ਆਪਾਂ ਗੱਲ ਕਰ ਰਹੇ ਸੀਗੇ ਕਿ ਸਸਕੈਚੁਆਨ ਪ੍ਰੋਵਿੰਸ ਦੇ ਅੰਦਰ ਕੁਝ ਡੈਥ ਹੋਈਆਂ ਲਾਸਟ ਈਅਰ, ਇਵਨ ਗਲਫ ਦੇ ਅੰਦਰ ਇੱਕੋ ਸਕੂਲ ਦੇ ਦੋ ਤਿੰਨ ਬੱਚਿਆਂ ਦੀ ਡੈਥ ਹੋਈ ਓਨਲੀ ਬਿਕਾਜ਼ ਦੇ ਵਰ ਟੋਡਲਰਸ ਲੈਸ ਦੈਨ 8 ਈਅਰਸ ਓਲਡ ਔਰ ਵਿਦ ਇਨ 2 to 3 ਡੇਜ਼। ਮਤਲਬ ਇਹ ਵੀ ਨਹੀਂ ਕਿ ਹਫ਼ਤਾ 10 ਦਿਨ ਬੱਚੇ ਬਿਮਾਰ ਰਹੇ ਨੇ, 2 to 3 ਦਿਨਾਂ ਦੇ ਅੰਦਰ ਬੱਚੇ ਜਿਹੜੇ ਨੇ ਸਡਨਲੀ ਚਲੇ ਗਏ। ਫਲੂ ਹੋਇਆ, ਪੇਰੈਂਟਸ ਨੇ ਸੋਚਿਆ ਵੀ ਚਲੋ ਕਾਮਨ ਫਲੂ ਹੈਗਾ। ਵਨ ਫਾਦਰ ਇੰਟਰਵਿਊ ਆਈ ਵਾਸ ਰੀਡਿੰਗ ਟੂਡੇ ਕਿ ਉਹ ਕਹਿੰਦਾ ਵੀ ਇਟਸ ਸੋ ਸੈਡ ਵੀ ਮੇਰੇ ਬੱਚੀ ਜਿਹੜੀ ਹੈ ਸ਼ੀ ਵਾਜ਼ ਅ ਸਪੋਰਟਸ ਗਰਲ, ਮਤਲਬ ਸਾਰੀ ਤਰ੍ਹਾਂ ਦੀ ਸਪੋਰਟਸ ਖੇਡਦੀ ਸੀਗੀ ਔਰ ਐਕਟਿਵ ਬੱਚੀ ਸੀ, ਕਿਸੇ ਤਰ੍ਹਾਂ ਦੀ ਉਹਨੂੰ ਕੋਈ ਸਿਕਨੈਸ ਨਹੀਂ ਸੀ। ਇਹ ਫਲੂ ਕੈਚ ਹੋਇਆ, ਸੈਕਿੰਡ ਡੇ ਉਹ ਬੈੱਡ 'ਚ ਪਈ ਹੈ, ਬੁਖਾਰ ਹੈਗਾ, ਆਪਣੀ ਮਾਂ ਨੂੰ ਬੈੱਡ 'ਚ ਟੈਕਸਟ ਕਰਦੀ ਹੈ ਵੀ ਮੰਮਾ ਮੇਰੇ ਵਾਸਤੇ ਸੂਪ ਲੈ ਕੇ ਆਓ, ਮਾਂ ਥੱਲੇ ਸੂਪ ਬਣਾਉਂਦੀ ਹੈ। ਔਰ ਜਦੋਂ ਉਹਨੂੰ ਲੈ ਕੇ ਆਉਂਦੀ ਉਹ ਉੱਠ ਕੇ ਵਾਸ਼ਰੂਮ ਗਈ ਹੈ, ਵਾਸ਼ਰੂਮ 'ਚ ਬੱਚੀ ਕਲੈਪਸ ਹੋ ਜਾਂਦੀ ਹੈ ਐਂਡ ਦਿਸ ਇਜ਼ ਓਨਲੀ ਵਿਦ ਇਨ 2 ਡੇਜ਼ ਦਟ ਗਰਲ ਇਜ਼ ਗੋਨ। ਉਹਨੂੰ ਸਿਰਫ ਫਲੂ ਸੀਗਾ, ਉਹਦੇ ਜਿਹੜਾ ਜਦੋਂ ਸੈਂਪਲਸ ਚੈੱਕ ਹੋਏ ਨੇ ਤਾਂ ਓਨਲੀ ਦੈਟ ਇਨਫਲੂਐਂਜ਼ਾ ਵਾਸ ਫਾਊਂਡ ਇਨ ਹਰ ਬਾਡੀ। ਸੋ ਇੰਨਾ ਵੀ ਕੁਇਕ ਜਿਹੜਾ ਆ ਹੋ ਸਕਦਾ ਆ, ਡਿਪੈਂਡਿੰਗ ਔਨ ਮੇਰੇ ਬੱਚੇ ਦੀ ਸਿਹਤ ਕਿੱਦਾਂ। ਹਾਲਾਂਕਿ ਉਹ ਬੱਚੀ ਇੰਨੀ ਐਕਟਿਵ ਐਂਡ ਸਪੋਰਟਸ ਗਰਲ ਸੀਗੀ, ਕੋਈ ਉਹਦੇ ਅੰਦਰ ਕੋਈ ਸਿਕਨੈਸ ਵੀ ਕਰੋਨਿਕ ਨਹੀਂ ਸੀ ਹੈਗੀ। ਸੋ ਇਸ ਕਰਕੇ ਵੀ ਸ਼ੁੱਡ ਨਾਟ ਇਗਨੋਰ ਦੀਸ ਕਾਇੰਡ ਆਫ ਸਿਨੈਰੀਓ। ਸੋ ਇਹ ਤਾਂ ਆਪਾਂ ਇਨ ਡਿਟੇਲ ਵੀ ਡਿਸਕਸਡ ਹਾਓ ਦ ਫਲੂ ਕੈਨ ਬੀ ਇਨਫਲੂਐਂਜ਼ਾ, ਕੀ ਚੀਜ਼ ਆ, ਡਿਫਰੈਂਸ ਬਿਟਵੀਨ ਕੋਲਡ ਐਂਡ ਇਨਫਲੂਐਂਜ਼ਾ ਕੀ ਹੈ, ਕਿੰਨਾ ਕਿਹਨੂੰ ਸੀਰੀਅਸ ਲੈਣਾ ਚਾਹੀਦਾ, ਕਿਉਂਕਿ ਇਹਨਾਂ ਦੀਆਂ ਕੰਪਲੀਕੇਸ਼ਨਸ ਨੇ। ਕੁਛ ਇੱਕ ਹੋਰ ਕੰਸਰਨ ਜਿਹੜਾ ਕਿ ਇਸ ਵੈਦਰ ਦੇ ਅੰਦਰ ਸਾਡੇ ਕੋਲ ਆਉਂਦਾ ਹੈ ਉਹ ਹੈਗੀ ਹੈ ਕਫ। ਬਹੁਤ ਸਾਰੇ ਪੇਸ਼ੈਂਟ ਵਾਕ ਇਨ ਕਰਦੇ ਨੇ ਸਿੱਧੂ ਜੀ ਕਿ ਜੀ ਮੈਨੂੰ ਹਰ ਵਿੰਟਰ 'ਚ ਖਾਂਸੀ ਰਹਿੰਦੀ ਹੈ ਜਾਂ ਮੈਨੂੰ ਪੂਰਾ ਸਾਲ ਖਾਂਸੀ ਰਹਿੰਦੀ ਹੈ। ਸੋ ਦੇ ਕੁਡ ਬੀ ਸੋ ਮੈਨੀ ਅਦਰ ਰੀਜ਼ਨਸ ਐਂਡ ਉਹ ਕਫ ਜਿਹੜੀ ਹੈ ਇਹੋ ਜਿਹੇ ਕਿਸੇ ਫਲੂ ਦੀ ਕੰਪਲੀਕੇਸ਼ਨ ਵੀ ਹੋ ਸਕਦੀ ਹੈ ਜੀ। ਭਾਵ ਫਲੂ ਨੂੰ ਪ੍ਰੋਪਰਲੀ ਨਹੀਂ ਟ੍ਰੀਟ ਕੀਤਾ ਗਿਆ, ਉਸ ਦੇ ਨਾਲ ਏਅਰਵੇਜ਼ ਦੇ ਅੰਦਰ ਕੁਛ ਇਸ ਤਰ੍ਹਾਂ ਦਾ ਡਿਫਾਰਮਿਟੀ ਹੋਈ ਹੈ ਕਿ ਜਿਹਦੇ ਨਾਲ ਹੁਣ ਕੰਟੀਨਿਊਸ ਇਰੀਟੈਂਟ ਕਫ ਚੱਲ ਰਹੀ ਹੈਗੀ ਹੈ। ਪਰ ਇਸ ਤੋਂ ਇਲਾਵਾ ਦੇਰ ਆਰ ਸੋ ਮੈਨੀ ਅਦਰ ਐਂਡਲੈਸ ਰੀਜ਼ਨਸ ਦੈਟ ਯੂ ਕੈਨ ਹੈਵ ਕੰਟੀਨਿਊ ਕਫ, ਜਿਹੜੀ ਕਿ ਜਾਂ ਤਾਂ ਕਿਸੇ ਸੀਜ਼ਨ ਵੈਦਰ ਦੇ ਵਿੱਚ ਵੱਧ ਹੀ ਕੱਢਦੀ ਹੈ ਅਤੇ ਜਾਂ ਫਿਰ ਪੂਰੇ ਦਾ ਪੂਰਾ ਸਾਲ ਜਿਹੜੀ ਹੈ ਉਹ ਮੈਨੂੰ ਤੰਗ ਕਰਦੀ ਹੈ। ਅਦਰ ਦੈਨ ਦ ਕੰਪਲੀਕੇਸ਼ਨ ਆਫ ਫਲੂ, ਇਟ ਕੁਡ ਬੀ ਐਨ ਐਲਰਜਿਕ ਕਫ, ਕਿਸੇ ਨਾ ਕਿਸੇ ਚੀਜ਼ ਤੋਂ ਮੈਨੂੰ ਐਲਰਜੀ ਹੈਗੀ ਹੈ, ਜਿਹਦੇ ਜਿਹਨੂੰ ਮੈਂ ਐਕਸਪੋਜ਼ ਜਦੋਂ ਹੀ ਹੁੰਦਾ, ਚਾਹੇ ਉਹ ਪਰਫਿਊਮ ਨੂੰ ਮੈਂ ਸਮੈਲ ਕਰ ਲਿਆ ਜਾਂ ਘਰ 'ਚ ਸਫਾਈ ਹੋ ਰਹੀ ਹੈ ਉਸ ਕੈਮੀਕਲ ਨੂੰ ਸਮੈਲ ਕਰ ਰਿਹਾ, ਜੋ ਹੀ ਉਹ ਘਰ ਛਿੜਦੀ ਹੈ ਚੀਜ਼ ਤਾਂ ਉਦੋਂ ਹੀ ਮੇਰੀ ਖੰਘ ਛਿੜ ਜਾਂਦੀ ਹੈ। ਜਾਂ ਫਿਰ ਟੈਂਪਰੇਚਰ ਚੇਂਜ ਘਰ ਦੇ ਵਿੱਚ ਜਿਹੜਾ ਉਹ ਨਿਕਲ ਟੈਂਪਰੇਚਰ ਆ ਜੀ, ਤੁਸੀਂ ਉਸ ਤੋਂ ਬਾਅਦ ਬਾਹਰ ਨਿਕਲੇ ਹੋ ਜਾਂ ਫਿਰ ਬਾਹਰ ਗਰਮੀ ਆ, ਤੁਸੀਂ ਕਾਰ ਦੇ ਵਿੱਚ ਬੈਠੇ ਹੋ ਉੱਥੇ ਏਅਰ ਕੰਡੀਸ਼ਨ ਲੱਗ ਗਿਆ ਜੀ। ਯੈਸ ਯੈਸ। ਸੋ ਜੇ ਜਿਹੜਾ ਕਲਾਈਮੇਟ ਜਿਹੜਾ ਹੈ ਜੀ ਉਸ ਦਾ ਵੀ ਬੜਾ ਵੱਡਾ। ਡੈਫੀਨੇਟਲੀ। ਐਂਡ ਸੇਮ ਵੇ ਜੇ ਅਸੀਂ ਐਲਰਜੀ ਕਫ ਦੀ ਗੱਲ ਕਰੀਏ ਤਾਂ ਕਈ ਪੇਸ਼ੈਂਟ ਕਹਿੰਦੇ ਨੇ ਜੀ ਘਰ ਦੇ ਅੰਦਰ ਈਵਨ ਆਟਾ ਛਿਣ ਰਿਹਾ, ਫੁਲਕੇ ਪੱਕ ਰਹੇ ਨੇ, ਕੁਝ ਭੁੱਜ ਰਿਹਾ ਹੈਗਾ, ਤੜਕੇ ਦੀ ਸਮੈਲ ਹੈਗੀ ਹੈ, ਸਮੈਲਸ ਦੇ ਨਾਲ ਵੀ ਪਰਫਿਊਮਸ ਦੇ ਨਾਲ ਵੀ ਬਹੁਤ ਸਾਰੇ ਪੇਸ਼ੈਂਟ ਛਿੱਕਾ ਮਾਰਨ ਲੱਗਦੇ ਹਨ, ਖੰਘਣ ਲੱਗਦੇ ਹੈਗੇ। ਸੋ ਯੋਰ ਕਫਸ ਕੈਨ ਬੀ ਬਿਕੋਜ਼ ਆਫ ਐਲਰਜੀ ਐਜ਼ ਵੈਲ। ਅਤੇ ਇੱਕ ਹੋਰ ਇੰਪੋਰਟੈਂਟ ਰੀਜ਼ਨ ਜਿਹਦੇ ਕਰਕੇ ਤੁਹਾਨੂੰ ਕੰਟੀਨਿਊ ਕਫ ਰਹਿ ਸਕਦੀ ਹੈ ਐਂਡ ਦੈਟ ਇਜ਼ ਯੋਰ ਐਸਿਡ ਰੀਫਲਕਸ। ਯਾ ਕਿ ਕੰਟੀਨਿਊਸਲੀ ਤੁਹਾਡਾ ਜਿਹੜਾ ਐਸਿਡ ਆ ਉਹ ਤਾਂ ਨੂੰ ਰਿਫਲੈਕਸ ਹੁੰਦਾ ਪਿਆ ਆ, ਤੇਜ਼ਾਬ ਦੇ ਮੈਨੂੰ ਕੋਈ ਸਿਮਟਮ ਨਹੀਂ ਆਉਂਦੇ, ਮੈਨੂੰ ਕੋਈ ਵੀ ਐਸਿਡ ਦੇ ਸਿਮਟਮ ਨਹੀਂ ਆਉਂਦੇ ਪਏ, ਬਟ ਸਟਿਲ ਮੈਨੂੰ ਖਾਂਸੀ ਆ। ਸੋ ਵੈਨ ਦ ਡਾਕਟਰ ਡੂ ਯੋਰ ਡਾਇਗਨੋਸਟਿਕਸ ਤਾਂ ਪਤਾ ਲੱਗਦਾ ਆ ਵੀ ਯੈਸ ਦੇਰ ਇਜ਼ ਰੀਫਲੈਕਸ ਹੈਪਨਿੰਗ, ਤੁਹਾਡੀ ਈਸੋਫੇਗਸ ਦੇ ਅੰਦਰ ਸੋਜ ਹੈਗੀ ਹੈ, ਸਟਮਕ ਦੇ ਅੰਦਰ ਸੋਜ ਹੈਗੀ ਹੈ, ਜਿਸ ਨਾਲ ਇਹ ਤੇਜ਼ਾਬ ਉੱਤੇ ਆ ਕੇ ਤੁਹਾਨੂੰ ਤੰਗੀ ਦੇ ਰਿਹਾ ਹੈਗਾ। ਕਈ ਵਾਰੀ ਪੇਸ਼ੈਂਟ ਜਿਹੜੇ ਨੇ ਹਾਈਪਰਟੈਂਸਿਵ ਹੁੰਦੇ ਨੇ, ਬਲੱਡ ਪ੍ਰੈਸ਼ਰ ਦੇ ਮਰੀਜ਼ ਨੇ ਜਿਹੜੇ ਕਿ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਖਾ ਰਹੇ, ਈਵਨ ਆਈ ਹੈਡ ਅ ਫੀਮੇਲ ਯੈਸਟਰਡੇ, 2 ਸਾਲਾਂ ਤੋਂ ਉਹਨਾਂ ਨੂੰ ਖਾਂਸੀ ਹੈ, ਫੈਮਿਲੀ ਡਾਕਟਰ ਨੇ ਸਾਰਾ ਕੁਝ ਕਰ ਲਿਆ, ਆਲ ਆਫ ਅ ਸਡਨ ਸ਼ੀ ਕੇਮ ਟੂ ਮੀ ਬਿਕਾਜ਼ ਉਹ ਆਏ ਕਿਸੇ ਹੋਰ ਰੀਜ਼ਨ ਕਰਕੇ ਸੀ ਵੀ ਮੈਨੂੰ ਵੀਕਨੈਸ ਰਹਿੰਦੀ ਹੈ, ਪਰ ਕਹਿੰਦੇ ਮੈਨੂੰ ਇਹ ਖਾਂਸੀ ਵੀ 2 ਸਾਲ ਤੋਂ ਰਹਿੰਦੀ ਹੈ। ਤਾਂ ਉਦੋਂ ਜਦੋਂ ਹੀ ਪਤਾ ਕਰਦੇ ਹਾਂ ਵੀ ਖਾਂਸੀ ਜਦੋਂ ਤੋਂ ਰਹਿੰਦੀ ਉਦੋਂ ਤੋਂ ਹੀ ਬਲੱਡ ਪ੍ਰੈਸ਼ਰ ਦੀ ਗੋਲੀ ਸ਼ੁਰੂ ਕੀਤੀ ਹੈ। ਸੋ ਐਜ਼ ਵੀ ਚੈੱਕ ਵਟ ਆਰ ਯੂ ਟੇਕਿੰਗ, ਦ ਪ੍ਰਾਈਮਰੀ ਜਿਹੜਾ ਸਾਈਡ ਇਫੈਕਟ ਆਫ ਦੈਟ ਮੈਡੀਕੇਸ਼ਨ ਇਜ਼ ਦ ਕਫ। ਆਮ ਤੌਰ ਦੇ ਉੱਪਰ ਕਈ ਜਿਹਨਾਂ ਦੀ ਬਹੁਤ ਹੀ ਖਾਂਸੀ ਰਹਿੰਦੀ ਹੈ ਐਲੋਪੈਥੀ ਦੇ ਵਿੱਚ ਉਹ ਸਿੰਗੂਲਰ ਦੇ ਦਿੰਦੇ ਨੇ, ਹਾਂਜੀ, ਉਹ ਆਮ ਬੰਦਾ ਜਿਹੜਾ ਜੋ ਕਿਸੇ ਨੂੰ ਕਹਿੰਦਾ ਵੀ
ਸਾਡੇ ਪੱਲੇ ਨਹੀਂ ਪੈਂਦੀਆਂ। ਇੱਕ ਮੈਂ ਕਿਤੇ ਪੜ੍ਹ ਰਿਹਾ ਸੀਗਾ ਕਿ ਸਾਡਾ ਜਿਹੜਾ ਜਦੋਂ ਅਸੀਂ ਭੋਜਨ ਖਾਂਦੇ ਹਾਂ ਉਹ ਜਿਹੜਾ ਇੱਕ ਵਾਲ ਆ ਉਹ ਖੁੱਲਦਾ ਤੇ ਜਦੋਂ ਅਸੀਂ ਭੋਜਨ ਖਾ ਹਟਦੇ ਹਾਂ ਤਾਂ ਬੰਦ ਹੋਣਾ ਚਾਹੀਦਾ। ਕਈ ਵਾਰ ਅਸੀਂ ਓਵਰ ਈਟਿੰਗ ਇੰਨੀ ਕਰਦੇ ਹਾਂ ਬੰਦ ਹੋ ਹੀ ਨਹੀਂ ਪਾਉਂਦਾ ਵਿਚਾਰਾ, ਉਹ ਬੰਦ ਵਿਚਾਰਾ ਹੋ ਹੀ ਨਹੀਂ ਸਕਦਾ, ਹੌਲੀ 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 ਉਹ ਉੱਥੇ ਸੈੱਟ ਹੋ ਜਾਂਦਾ, ਉਹ ਬੰਦ ਹੁੰਦਾ ਹੀ ਨਹੀਂ। ਫਿਰ ਜਿਹੜਾ ਅੰਦਰਲਾ ਤੇਜ਼ਾਬ ਹੁੰਦਾ ਉਹਦੀ ਜਿਹੜੀ ਹਵਾ ਆ ਉਹ ਉੱਪਰਲੇ ਪਾਸੇ ਨੂੰ ਆਉਂਦੀ ਰਹਿੰਦੀ ਹੈ, ਜਿਹਦੇ ਵਿੱਚ ਤੁਹਾਨੂੰ ਖੰਘ ਵੀ ਜਾਂ ਫਿਰ ਜਿਹੜੀਆਂ ਤੁਹਾਡੀ ਫੂਡ ਪਾਈਪ ਦੇ ਵਿੱਚ ਵੀ ਸਮੱਸਿਆ ਤੇ ਕਈ ਵਾਰੀ ਜਿਹੜੀ ਬੈਡ ਬ੍ਰੈਥ ਵੀ ਗਈ ਉਹ ਵੀ, ਕਿਉਂਕਿ ਜੇ ਸਾਰਾ ਕੁਛ ਉਹ ਖੁੱਲਾ ਹੀ ਆ ਜੀ ਤੇ ਫਿਰ ਅੰਦਰ ਜੋ ਸੜਿਆਂਦ ਹੈਗੀ ਆ ਜੀ ਉਹ ਕਿਸੇ ਨਾ ਕਿਸੇ ਪਾਸੇ ਬਾਹਰ ਨਿਕਲਣੀ ਹੋਈ। ਹਾਂਜੀ ਦੈਟਸ ਰਾਈਟ, ਸੋ ਦੈਟ ਇਜ਼ ਆਲਸੋ ਦ ਸੇਮ ਥਿੰਗ, ਐਸਿਡ ਰੀਫਲੈਕਸ। ਐਸਿਡ ਰੀਫਲੈਕਸ ਇਸ ਕੰਡੀਸ਼ਨ ਕਰਕੇ ਵੀ ਹੋ ਸਕਦਾ ਵੀ ਸਫਿੰਕਟਰ ਖਰਾਬ ਹੋ ਗਿਆ ਜੀ, ਜਾਂ ਫਿਰ ਕੋਈ ਹਰਨੀਆਂ ਹੈਗੀਆਂ, ਜਾਂ ਫਿਰ ਐਕਸੈਸਿਵ ਐਸਿਡ ਪ੍ਰੋਡਕਸ਼ਨ। ਮੈਂ ਇੱਕ ਐਗਜ਼ਾਮਪਲ ਦੇ ਦਵਾਂ, ਆਮ ਤੌਰ ਦੇ ਉੱਪਰ ਜਿਹੜਾ ਥਰਮੋਸਟੈਟ ਗੱਡੀ ਦੇ ਵਿੱਚ ਹੁੰਦਾ ਜੀ ਉਹ ਜਦੋਂ ਸਰਟਨ ਜਿਹੜੀ ਆ ਹੀਟ ਪੈਦਾ ਹੁੰਦੀ ਆ ਉਹ ਉਦੋਂ ਹੀ ਖੁੱਲਦਾ, ਜਦੋਂ ਇੰਜਨ ਠੰਡਾ ਹੁੰਦਾ ਤਾਂ ਉਹ ਉਨਾ ਚਿਰ ਬੰਦ ਰਹਿੰਦਾ। ਸੋ ਜੇ ਬਿਲਕੁਲ ਉੱਥੇ ਹੀਟ ਹੈਗੀ ਆ ਜੀ ਜਾਂ ਫਿਰ ਉਹ ਤੁਹਾਡਾ ਉਹ ਖਰਾਬ ਹੋ ਗਿਆ ਅਤੇ ਉਹ ਹੁਣ ਬੰਦ ਹੁੰਦਾ ਹੀ ਨਹੀਂ, ਫਿਰ ਉਹ ਹੀਟ ਫੜਨ ਦੇ ਵਿੱਚ ਵੀ ਟਾਈਮ ਲੱਗਦਾ, ਉਹ ਆਟੋਮੈਟਿਕਲੀ ਜਿਹੜਾ ਉਹ ਸਰਕਲ ਚੱਲੀ ਜਾਣਾ। ਸੋ ਜਿਹੜੀ ਓਵਰ ਈਟਿੰਗ ਹੈਗੀ ਆ ਜੀ ਉਹ ਜੇ ਅਸੀਂ ਛੋਟੀ ਉਮਰ ਤੋਂ ਹੀ ਬਾਹਲਾ ਜ਼ਿਆਦਾ ਜਿਹੜਾ ਉਹ ਤੁੰਨ ਕੇ ਨਾ ਖਾਈਏ ਤੇ ਹੋ ਸਕਦਾ ਕਿ ਉਹ ਅਸੀਂ ਖਰਾਬ ਹੋਣ ਤੋਂ ਬਚਾ ਲਈਏ। ਇਹ ਸਹੀ ਗੱਲ ਹੈ ਜੀ, ਡੈਫੀਨੇਟਲੀ, ਕਿਉਂਕਿ ਅਸੀਂ ਜਦੋਂ ਬੱਚੇ ਮਨਾ ਕਰਦੇ ਨੇ ਵੀ ਮੈਂ ਹੋਰ ਨਹੀਂ ਖਾਣਾ ਜੀ, ਅਸੀਂ ਕਹਿੰਦੇ ਨਹੀਂ ਆ ਬੁਰਕੀ ਫਿਨਿਸ਼ ਕਰਨੀ ਆ ਜਾਂ ਰੋਟੀ ਫਿਨਿਸ਼ ਕਰਨੀ ਆ, ਵੀ ਹੈਵ ਟੂ ਲਿਸਨ ਕਿ ਚਾਈਲਡ ਜੇ ਅੱਧੀ ਰੋਟੀ ਤੇ ਕਹਿੰਦਾ ਵੀ ਬਸ ਦੈਟਸ ਫਾਈਨ, ਪਰ ਸਾਨੂੰ ਸ਼ਾਇਦ ਸ਼ਾਂਤੀ ਨਹੀਂ ਮਿਲਦੀ ਐਜ਼ ਮਦਰਸ ਐਜ਼ ਵੈਲ ਵੀ ਨਹੀਂ ਨਹੀਂ ਮੈਂ ਸੋਚਿਆ ਇੱਕ ਰੋਟੀ ਮੁਕਾਉਣੀ ਹੈ ਤੇ ਇਹਦਾ ਮਤਲਬ ਤੈਨੂੰ ਇਹ ਖਾਣਾ ਪੈਣਾ, ਦੈਟਸ ਹਾਓ ਅਸੀਂ ਕੀ ਕਰ ਰਹੇ ਕਿ ਉਹਨਾਂ ਦੇ ਸਟਮਕ ਦੀ ਕਪੈਸਿਟੀ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਵੀ ਸ਼ੁਡ ਲਿਸਨ ਟੂ ਆਵਰ ਨੇਚਰ ਔਰ ਨੈਚੁਰਲ, ਇਹ ਨਹੀਂ ਹੈ ਇਕੱਲਾ ਆਪਾਂ ਰੋਟੀ ਦੀ ਗੱਲ ਕਰਦੇ, ਉਸੇ ਤਰ੍ਹਾਂ ਦੁੱਧ ਹੋ ਗਿਆ, ਫਰੂਟ ਹੋ ਗਿਆ, ਵਟ ਐਵਰ ਦ ਚਾਈਲਡ ਇਜ਼ ਈਟਿੰਗ, ਜਦੋਂ ਤੱਕ ਉਹ ਬੱਚਾ ਕਹਿੰਦਾ ਨਹੀਂ ਨੋ ਮੋਰ, ਵੀ ਸ਼ੁਡ ਸਟਾਪ ਦੇਰ। ਆਮ ਤੌਰ ਦੇ ਉੱਪਰ ਕਈ ਜਿਹੜੇ ਬੱਚੇ ਨੇ ਜੇ ਇੱਕ ਰੋਟੀ ਖਾਂਦੇ ਨੇ ਨਾ, ਸੋ ਮਾਵਾਂ ਜਿਹੜੀਆਂ ਨੇ ਉਹ ਅੱਧੀ ਵੱਧ ਰੱਖਦੀਆਂ, ਰੋਟੀ ਇੱਕ ਹੀ ਰੱਖਦੀਆਂ ਜੀ, ਵੱਡੀ ਕਰ ਲੈਂਦੀਆਂ, ਉਹਦਾ ਪਹਿਲੀ ਗੱਲ ਤਾਂ ਉਹਦਾ ਸਾਈਜ਼ ਵੱਡਾ ਹੋ ਜਾਣਾ, ਜੇ ਬੱਚੇ ਨੇ ਇਹ ਕੀਤਾ ਕਿ ਸਾਈਜ਼ ਵੱਡਾ ਹੋ ਗਿਆ ਫਿਰ ਉਹਦਾ ਮੋਟਾ ਹੋ ਜਾਂਦਾ, ਪੇੜਾ ਉੱਡਾ ਹੀ ਵੱਡਾ ਹੋ ਜਾਂਦਾ। ਸੋ ਮੇਨ ਆ ਕਿ ਫੂਡ ਜਿਹੜਾ ਜੀ ਉਨਾ ਕੁ ਹੀ ਜਿਹੜਾ ਖਾਣਾ ਚਾਹੀਦਾ, ਸਾਡੀ ਬੋਡੀ ਜਿਹੜੀ ਹੈ ਜੀ ਜੇ ਅਸੀਂ ਬੋਡੀ ਨੂੰ ਚੰਗੀ ਤਰ੍ਹਾਂ ਸਮਝਣ ਲੱਗ ਪਵਾਂਗੇ, ਬੋਡੀ ਨੂੰ ਸੁਣਨ ਲੱਗ ਪਾਂਗੇ, ਜਦੋਂ ਸਾਡੀ ਬੋਡੀ ਨੂੰ ਚਾਹੀਦਾ ਉਦੋਂ ਉਹ ਆਪ ਮੰਗੇਗੀ, ਜਦੋਂ ਬੋਡੀ ਮੰਗਦੀ ਆ ਤਾਂ ਉਦੋਂ ਭਾਈ ਉਹਨੂੰ ਉਸੇ ਵੇਲੇ ਦੇ ਦਿਓ, ਉਦੋਂ ਉਹਨੂੰ ਟਰਕਾਓ ਨਾ। ਜਦੋਂ ਬੋਡੀ ਮੰਗਦੀ ਨਹੀਂ, ਪਰ ਬਹੁਤੀ ਵਾਰੀ ਤਾਂ ਸਾਡਾ ਇੱਕ ਸਾਈਕਲ ਬਣਿਆ ਜੀ ਵੀ ਅਸੀਂ ਇੰਨੇ ਕੁ ਵਜੇ ਜੀ ਉਹਦੇ ਵਿੱਚ ਸਿੱਟਣਾ ਸਿੱਟਣਾ, ਭਾਵੇਂ ਪਹਿਲਾਂ ਜਿਹੜਾ ਖਾਲੀ ਹੋਇਆ ਹੋਵੇ ਭਾਵੇਂ ਨਾ ਹੋਇਆ। ਸੋ ਜੇ ਪਹਿਲਾਂ ਕੋਈ ਬਰਤਨ ਜਿਹੜਾ ਉਹ ਭਰਿਆ ਪਿਆ ਆ, ਉਧਰੋਂ ਟਾਈਮ ਆ ਗਿਆ ਕਿ ਭਾਈ ਇਹਦੇ ਵਿੱਚ ਹੋਰ ਪਾਉਣਾ ਆ, ਤੁਸੀਂ ਜਾ ਕੇ ਦੇਖਿਆ ਉੱਥੇ ਵੀ ਉਹ ਪਹਿਲਾਂ ਹੀ ਭਰਿਆ ਪਿਆ, ਉਹਦੇ ਉੱਪਰ ਤੁਸੀਂ ਡੋਲ ਦਿਓਗੇ ਤੇ ਉਹ ਬਾਹਰ ਡੋਲ ਜੂਗਾ ਜੀ, ਉਹਦਾ ਫਾਇਦਾ ਕੋਈ ਨਹੀਂ ਹੋਣਾ। ਬਟ ਆਈ ਥਿੰਕ ਆਪਾਂ ਬਹੁਤ ਵਾਰੀ ਅੱਗੇ ਓਵਰ ਈਟਿੰਗ ਜਾਂ ਫਿਰ ਓਵਰ ਵੇਟ ਦੀ ਗੱਲ ਕੀਤੀ ਹੈ, ਤਾਂ ਓਵਰ ਵੇਟ ਵੀ ਇਸੇ ਹੀ ਕਰਕੇ ਹੈਗਾ ਕਿ ਨੇਚਰ ਨੇ ਤਾਂ ਆਲਰੇਡੀ ਸਾਨੂੰ ਬਣਾਇਆ ਹੀ ਇਸ ਤਰ੍ਹਾਂ ਸੀਗਾ ਵੀ ਜਦੋਂ ਆਪਾਂ ਓਵਰ ਈਟ ਕਰਾਂਗੇ ਤਾਂ ਫਿਰ ਨੈਕਸਟ ਮੀਲ ਜਿਹੜੀ ਹੈ ਉਹ ਓਬਵੀਅਸਲੀ ਉਹਦੇ ਵਾਸਤੇ ਜਗ੍ਹਾ ਨਹੀਂ ਆ, ਤਾਂ ਫਿਰ ਕੀ ਉਹਨੂੰ ਡਾਈਜੈਸਟ ਕਰਕੇ ਉਹ ਫੈਟ ਡਿਪੋਜ਼ਿਟ ਕਰੂਗਾ, ਇਸੇ ਕਰਕੇ ਅਸੀਂ ਆਪਣਾ ਵਜ਼ਨ ਵਧਾ ਲੈਂਦੇ ਹਾਂ ਅਨਨੈਸੈਸਰੀਲੀ। ਸੋ ਜੇ ਅਸੀਂ ਵੈਨ ਵੀ ਆਰ ਬੋਡੀ ਆਸਕ ਫਾਰ ਫੂਡ ਜਾਂ ਸਾਨੂੰ ਭੁੱਖ ਲੱਗੇ ਅਸੀਂ ਉਦੋਂ ਖਾਈਏ, ਅਦਰਵਾਈਜ਼ ਵੀ ਸ਼ੁੱਡ ਡੂ ਓਨਲੀ ਸਨੈਕਿੰਗ, ਤਾਂ ਆਈ ਥਿੰਕ ਅਸੀਂ ਲੀਨ ਵੀ ਰਹਿ ਸਕਦੇ ਹਾਂ, ਹੈਲਦੀ ਵੀ ਰਹਿ ਸਕਦੇ ਹਾਂ। ਸੋ ਐਜ਼ ਵੀ ਵਰ ਟਾਕਿੰਗ ਅਬਾਊਟ ਕਰੋਨਿਕ ਕਫਸ, ਤਾਂ ਉਹਦੇ ਅੰਦਰ ਇੱਕ ਚੀਜ਼ ਹੋਰ ਹੈਗੀ ਹੈ ਕਿ ਜਿੱਦਾਂ ਤੁਸੀਂ ਕਿਹਾ ਸੀਗਾ ਵੀ ਠੰਡੀ ਹਵਾ ਜਾਣਾ, ਗਰਮ ਹਵਾ 'ਚ ਜਾਣਾ, ਸੇਮ ਵੇ ਖੁਸ਼ਕ ਹਵਾ 'ਚ ਜਾਣਾ ਅਤੇ ਹਿਊਮਿਡ ਹਵਾ 'ਚ ਜਾਣਾ। ਕਈ ਵਾਰੀ ਅਸੀਂ ਬਾਹਰ ਜਿਵੇਂ ਅੱਜ ਕੱਲ੍ਹ ਦਾ ਵਿੰਟਰ ਦਾ ਵੈਦਰ ਹੈ, ਕਾਫੀ ਡਰਾਈ ਏਅਰਸ ਹੁੰਦੀਆਂ, ਤਾਂ ਬਾਹਰ ਜਾਂਦੇ ਆ ਮਰੀਜ਼ ਕਹਿੰਦਾ ਜਦੋਂ ਵੀ ਮੈਂ ਬਾਹਰ ਜਾਂਦੀ ਹਾਂ ਮੈਂ ਸਾਹ ਲੈਂਦੀ ਨਹੀਂ ਤਾਂ ਖੰਘ ਛਿੜਦੀ ਨਹੀਂ ਜੀ, ਜਾਂ ਫਿਰ ਕਈ ਵਾਰੀ ਪੇਸ਼ੈਂਟ ਕਹਿੰਦਾ ਹੈ ਜੀ ਮੈਂ ਕਿਸੇ ਨਾਲ ਗੱਲ ਨਹੀਂ ਕਰ ਸਕਦੀ, ਜਦੋਂ ਮੈਂ ਕਿਸੇ ਨਾਲ ਗੱਲ ਸ਼ੁਰੂ ਹੀ ਕਰਦੀ ਹਾਂ ਮੇਰੀ ਖਾਂਸੀ ਸ਼ੁਰੂ ਹੋ ਜਾਂਦੀ ਹੈ, ਹੱਸ ਨਹੀਂ ਸਕਦੀ ਜਦੋਂ ਮੈਂ ਹੱਸਦੀ ਹਾਂ ਮੇਰੀ ਖਾਂਸੀ ਸ਼ੁਰੂ ਹੋ ਜਾਂਦੀ ਹੈ। ਸੋ ਜਾਂ ਫਿਰ ਖਾਣਾ ਖਾਣ ਤੋਂ ਬਾਅਦ, ਸੋ ਇਹ ਸਾਰੇ ਜਿਹੜੇ ਨੇ ਟ੍ਰਿਗਰ ਪੁਆਇੰਟਸ ਨੇ। ਹਿਊਮਿਡੀਫਾਇਰ ਆਪਾਂ ਘਰਾਂ ਦੇ ਵਿੱਚ ਲਾਇਆ ਵੀ ਖੁਸ਼ਕੀ ਨਾ ਰਵੇ, ਹੀਟ ਹੈਗੀ ਆ ਘਰਾਂ ਦੇ ਅੰਦਰ ਤਾਂ ਖੁਸ਼ਕੀ ਨਾ ਆਵੇ, ਹਿਊਮਿਡੀਫਾਇਰ ਲਾਈਏ, ਬਟ ਜੇ ਹਿਊਮਿਡਿਟੀ ਵੀ ਨੋਰਮਲ ਤੋਂ ਜ਼ਿਆਦਾ ਹੋ ਜਾਏ, 40-50% ਤੋਂ ਵੱਧ ਹੋਵੇ, ਤਾਂ ਹਿਊਮਿਡਿਟੀ 'ਚ ਸਾਨੂੰ ਪਤਾ ਹੈਗਾ ਵੀ ਮੋਲਡ, ਫੰਗਸ, ਇਹ ਸਭ ਚੀਜ਼ਾਂ ਜਿਹੜੀਆਂ ਕੰਧਾਂ ਦੇ ਪਿੱਛੇ ਉੱਗਣ ਲੱਗਦੀਆਂ ਜੀ, ਜਿਸ ਨਾਲ ਉਹ ਹਵਾ ਦੇ ਵਿੱਚ ਸਰਕੂਲੇਟ ਹੋ ਕੇ ਸਾਡੇ ਅੰਦਰ ਐਲਰਜੀਜ਼ ਪੈਦਾ ਕਰਨ ਲੱਗਦੀਆਂ। ਸੋ ਜੇ ਐਕਸੈਸਿਵ ਹਿਊਮਿਡਿਟੀ ਵੀ ਸਾਡੇ ਘਰਾਂ 'ਚ ਹੈਗੀ ਹੈ, ਅਸੀਂ ਹਿਊਮਿਡੀਫਾਇਰ ਦਾ ਕਦੀ ਚੈੱਕ ਹੀ ਨਹੀਂ ਕੀਤਾ ਵੀ ਉਹ ਕਿੰਨਾ ਕੁ ਹਿਊਮਿਡਿਟੀ ਲੈਵਲ ਰੱਖ ਲਿਆ, ਤਾਂ ਫਿਰ ਵੀ ਉਹ ਸਾਡੇ ਸਰੀਰ ਲਈ ਨੁਕਸਾਨਦੇਹ ਹੈ, ਸਾਡੇ ਮਤਲਬ ਬਾਡੀ ਲਈ, ਸਾਡੀ ਫੈਮਿਲੀ ਲਈ, ਬੱਚਿਆਂ ਲਈ ਨੁਕਸਾਨਦੇਹ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਵੀ ਮੋਸਟਲੀ ਮੋਸਟ ਆਫ ਅਸ ਆਰ ਗੈਟਿੰਗ ਸਿੱਕ, ਜਾਂ ਸਾਡੇ ਵਿੱਚ ਜੇ ਅਸੀਂ ਘਰ ਦੇ 5 ਜੀ ਹਾਂ ਤਾਂ 3 ਖੰਘ ਦੇ ਨੇ ਜਾਂ 2 ਖੰਘ ਦੇ ਨੇ, ਤਾਂ ਕੁਛ ਨਾ ਕੁਛ ਵਾਤਾਵਰਨ 'ਚ ਹੈਗਾ ਜਿਸ ਵੱਲ ਸਾਨੂੰ ਧਿਆਨ ਦੇਣ ਦੀ ਜ਼ਰੂਰਤ ਹੈਗੀ ਹੈ। ਸੋ ਜੇ ਤੁਹਾਡੇ ਘਰ 'ਚ ਇੱਦਾਂ ਹੋ ਰਿਹਾ ਤਾਂ ਵੀ ਸ਼ੁੱਡ ਪੇ ਅਟੈਂਸ਼ਨ ਟੂ ਆਲ ਦੀਸ ਥਿੰਗਸ, ਤਾਂ ਕਿ
ਉਹਦੇ ਚ ਕਿਵੇਂ ਹੈਲਪ ਕਰਦਾ? ਇਨਫਲੂਐਂਜ਼ਾ ਹੋ ਜਾਏ, ਕ੍ਰੋਨਿਕ ਕਫ ਹੋ ਜਾਏ, ਜਿੱਦਾਂ ਵੀ ਪੇਸ਼ੈਂਟ ਨੂੰ ਇੱਕ ਦੂਜੇ ਤੋਂ ਆਈਡੈਂਟੀਫਾਈ ਕਰਨਾ ਅਤੇ ਇੰਡੀਵਿਜੁਅਲਿਟੀ ਦੇ ਬੇਸ 'ਤੇ ਉਹਨੂੰ ਟ੍ਰੀਟ ਕਰਨਾ ਜੀ। ਸੋ ਜਿਵੇਂ ਤੁਸੀਂ ਆਲਰੇਡੀ ਕਿੰਨੀਆਂ ਚੀਜ਼ਾਂ ਦੀ ਗੱਲ ਕੀਤੀ ਹੈ, ਕੋਈ ਪੇਸ਼ੈਂਟ ਹੱਸਣ ਨਾਲ, ਕੋਈ ਖੰਘਣ ਨਾਲ, ਕੋਈ ਛਿੱਕਣ ਤੋਂ ਬਾਅਦ, ਕੋਈ ਠੰਡੀ ਹਵਾ 'ਚ ਜਾਣ ਨਾਲ, ਕੋਈ ਗਰਮ ਹਵਾ 'ਚ ਜਾਣ ਨਾਲ ਖੰਘਦਾ ਹੈ ਜਾਂ ਛਿੱਕਦਾ ਹੈ, ਸੋ ਉਹਨਾਂ ਦੇ ਆਧਾਰ 'ਤੇ ਉੱਤੇ ਉਹਨਾਂ ਦਾ ਟ੍ਰੀਟਮੈਂਟ ਦਿੱਤਾ ਜਾਂਦਾ ਹੈ। ਸੇਮ ਵੇਨ ਜੇ ਇਨਫਲੂਐਂਜ਼ਾ ਦਾ ਮਰੀਜ਼ ਹੈਗਾ, ਚਾਹੇ ਉਹ ਡੇ 1 ਹੈ ਅਤੇ ਡੇ 5 ਹੈ, ਚਾਹੇ ਉਹ ਨਮੂਨੀਆ ਤੱਕ ਪਹੁੰਚ ਚੁੱਕਾ ਹੈ, ਹੋਮਿਓਪੈਥੀ ਸਿਮਟਮ ਬੇਸਡ ਟ੍ਰੀਟਮੈਂਟ ਦਿੰਦੀ ਹੈ ਵਿਦਆਊਟ ਈਵਨ ਐਂਟੀਬਾਇਓਟਿਕਸ ਜਾਂ ਵਿਦਆਊਟ ਸਟੀਰੋਇਡਸ ਵੀ ਪੇਸ਼ੈਂਟ ਨੂੰ ਠੀਕ ਕੀਤਾ ਜਾ ਸਕਦਾ ਹੈਗਾ। ਸੋ ਜੇ ਤੁਹਾਨੂੰ ਫੀਵਰ ਹੈਗਾ, ਛੋਟੇ ਬੱਚੇ, ਆਈ ਹੈਵ ਸੋ ਮੈਨੀ ਇਨਫੈਂਟਸ ਜਿਹਨਾਂ ਨੂੰ ਡਾਕਟਰ ਕਹਿੰਦੇ ਨੇ ਜੀ ਹਾਂਜੀ ਕੁਛ ਨਹੀਂ ਦੇਣਾ, ਜਿਵੇਂ ਤੁਸੀਂ ਕਿਹਾ ਕਿ ਐਂਟੀਵਾਇਰਲ ਜਾਂ ਫਿਰ ਡਾਕਟਰ ਨੇ ਕਿਹਾ ਵੀ ਸਿਰਫ ਵਾਇਰਸ ਹੈ ਘਰ ਲੈ ਜਾਓ, ਪੇਰੈਂਟਸ ਨੂੰ ਟਿਕਾ ਨਹੀਂ ਆਉਂਦਾ ਮੇਰੇ ਬੱਚੇ ਦਾ ਬੁਖਾਰ ਥੱਲੇ ਨਹੀਂ ਆ ਰਿਹਾ ਜਾਂ ਮੇਰਾ ਬੱਚਾ ਖਾ ਨਹੀਂ ਰਿਹਾ, ਮੇਰਾ ਬੱਚਾ ਸੌ ਨਹੀਂ ਰਿਹਾ, ਸੋ ਉਹਨਾਂ ਸਭ ਚੀਜ਼ਾਂ ਲਈ ਸੇਫਲੀ ਤੁਸੀਂ ਹੋਮਿਓਪੈਥਿਕ ਮੈਡੀਕੇਸ਼ਨ ਲੈ ਰਹੇ ਹੋ। ਇਹ ਕੋਈ ਐਂਟੀਵਾਇਰਲ ਨਹੀਂ, ਨਾ ਹੀ ਇਹ ਕੋਈ ਐਂਟੀਬਾਇਓਟਿਕ ਨੇ, ਇਹ ਸਿਰਫ ਉਹ ਦਵਾਈਆਂ ਨੇ ਜਿਹੜੀਆਂ ਤੁਹਾਡੇ ਸਰੀਰ ਜਾਂ ਤੁਹਾਡੇ ਬੱਚੇ ਦੇ ਸਰੀਰ ਦੇ ਇਮਿਊਨ ਸਿਸਟਮ ਨੂੰ ਉੱਤੇ ਕਰਦੀਆਂ ਤਾਂ ਕਿ ਇਮਿਊਨ ਸਿਸਟਮ ਉਸ ਵਾਇਰਸ ਨੂੰ ਮਾਰ ਸਕੇ ਜਾਂ ਫਿਰ ਉਹ ਜਿਹੜਾ ਵੀ ਐਂਟੀਬਾਇਓਟਿਕ ਬੈਕਟੀਰੀਆ ਆਇਆ ਉਸ ਨੂੰ ਮਾਰ ਸਕੇ। ਸੋ ਜਿਸ ਦਾ ਲਿੱਤਾ ਹੋਇਆ ਕੋਰਸ ਐਸ ਇਨਫੈਕਸ਼ਨ ਨੂੰ ਤਾਂ ਖਤਮ ਕਰੇਗਾ ਹੀ, ਪਰ ਬੱਚੇ ਦੀ ਅਗਲੀ ਵੀ ਕੋਈ ਇਨਫੈਕਸ਼ਨ ਆਉਣ ਵਾਲੀ ਹੈ ਜਾਂ ਸਕੂਲ ਵਾਪਸ ਜਾਏਗਾ ਤਾਂ ਉਹ ਚੀਜ਼ ਤੋਂ ਵੀ ਉਸਨੂੰ ਤਗੜਾ ਕਰਦਾ ਹੈਗਾ। ਸੋ ਕਿਸੇ ਵੀ ਰੋਗ ਲਈ ਜੇ ਤੁਸੀਂ ਆਪਣੇ ਲਈ ਜਾਂ ਬੱਚਿਆਂ ਲਈ ਇੱਕ ਉਹ ਜਿਹੀ ਪ੍ਰਣਾਲੀ ਲੱਭ ਦਿਓ ਜਿਸ ਦੇ ਅੰਦਰ ਕਿ ਕੋਈ ਨੁਕਸਾਨ ਨਾ ਹੋਵੇ। ਬਹੁਤ ਵਾਰੀ ਜਿਵੇਂ ਮੈਂ ਹੁਣੇ ਆਪਾਂ ਗੱਲ ਕਰ ਰਹੇ ਸੀ ਵੀ ਜੇ ਕਿਸੇ ਨੂੰ ਨਮੂਨੀਆ ਹੋ ਹੀ ਗਿਆ, ਕਈ ਵਾਰੀ ਉਹਨਾਂ ਨੂੰ ਐਂਟੀਬਾਇਟਿਕਸ ਦੇਣੇ ਪੈਂਦੇ ਨੇ ਜਾਂ ਫਿਰ ਉਹਨਾਂ ਨੂੰ ਸਟੀਰੋਇਡਸ ਲੈਣੇ ਪੈਂਦੇ ਨੇ ਤਾਂ ਵੇਟ ਲੋਸ ਹੋ ਜਾਂਦਾ ਹੈਗਾ, ਇੰਡਾਈਜੈਸ਼ਨ ਹੁੰਦੀ ਹੈਗੀ ਹੈ, ਤੁਹਾਡਾ ਹੁਣ ਪੇਟ ਕੁਛ ਸਹਾਰਦਾ ਨਹੀਂ ਹੈਗਾ, ਭੁੱਖ ਮਰ ਜਾਂਦੀ ਹੈ ਬਿਕੋਜ਼ ਦੀਸ ਮੈਡੀਸਨ ਆਰ ਸੋ ਸਟਰੋਂਗ, ਅਤੇ ਇਹਨਾਂ ਦੇ ਵੀ ਸਾਈਡ ਇਫੈਕਟਸ ਨੂੰ ਜਿਹੜਾ ਆ ਉਹ ਟ੍ਰੀਟ ਕੀਤਾ ਜਾ ਸਕਦਾ। ਭਾਵ ਇਹਨਾਂ ਸਭ ਸਟਰੋਂਗ ਟ੍ਰੀਟਮੈਂਟਸ ਤੋਂ ਬਾਅਦ ਵੀ ਤੁਸੀਂ ਹੋਮਿਓਪੈਥੀ ਲੈ ਕੇ ਆਪਣੇ ਸਰੀਰ ਨੂੰ ਨੌ ਬਰ ਨੌ ਕਰ ਸਕਦੇ ਹੋ। ਜੇ ਇਸ ਤਰ੍ਹਾਂ ਦੀ ਕੋਈ ਵੀ ਜ਼ਰੂਰਤ ਹੋਵੇ ਤਾਂ ਤੁਸੀਂ ਸੁਜੋਗ ਹੋਮਿਓ ਕਲੀਨਿਕ ਦਾ ਸੰਪਰਕ ਕਰ ਸਕਦੇ। ਇੱਕ ਵਾਰ ਫਿਰ ਆਪਣੀ ਜ਼ੁਬਾਨੀ ਦੱਸ ਦਿਓ ਕਿ ਕਿਹੜੀਆਂ ਕਿਹੜੀਆਂ ਸਰਵਿਸਿਜ਼ ਜਿਹੜੀਆਂ ਨੇ ਸੁਜੋਗ ਹੋਮਿਓ ਕਲੀਨਿਕ 'ਤੇ ਦਿੱਤੀਆਂ ਜਾਂਦੀਆਂ ਨੇ? ਬਿਲਕੁਲ। ਸੋ ਜੀ ਆਪਾਂ ਬਹੁਤ ਅਲੱਗ ਅਲੱਗ ਵਿਸ਼ੇ ਹਰ ਵੀਕ ਟੱਚ ਕਰਦੇ ਹੈਗੇ ਆ ਜੀ। ਸੋ ਕਿਸੇ ਵੀ ਤਰ੍ਹਾਂ ਦੇ ਹੈਲਥ ਇਸ਼ੂਜ਼ ਜਿਨ੍ਹਾਂ ਦਾ ਕਿ ਹੱਲ ਤੁਹਾਨੂੰ ਨਹੀਂ ਮਿਲ ਰਿਹਾ, ਉਹ ਅਕਿਊਟ ਕੰਡੀਸ਼ਨਸ ਹੋਣ ਜਿਵੇਂ ਕਿ ਆਪਾਂ ਸਰਦੀ ਜ਼ੁਕਾਮ ਦੀ ਗੱਲ ਕੀਤੀ ਹੈ, ਖਾਂਸੀ ਦੀ ਗੱਲ ਕੀਤੀ ਹੈ, ਜਾਂ ਕ੍ਰੋਨਿਕ ਹੈਲਥ ਇਸ਼ੂਜ਼ ਹੋਣ ਜਿਵੇਂ ਕਿ ਖਾਂਸੀ ਦੇ ਅੰਦਰ ਦਮਾ ਵੀ ਰੀਜ਼ਨ ਹੋ ਸਕਦਾ ਹੈਗਾ, ਨਮੂਨੀਆ ਵੀ ਰੀਜ਼ਨ ਹੋ ਸਕਦਾ, ਬ੍ਰੋਂਕਾਈਟਿਸ ਵੀ ਰੀਜ਼ਨ ਹੋ ਸਕਦਾ, ਉਹਨਾਂ ਸਭ ਚੀਜ਼ਾਂ ਦਾ ਹੱਲ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਸਿਸਟੈਮਿਕ ਹੈਲਥ ਇਸ਼ੂਜ਼, ਚਾਹੇ ਉਹ ਡਾਇਬਿਟੀਜ਼ ਹੈ, ਥਾਇਰੋਇਡ ਹੈ, ਵੇਟ ਲੋਸ ਇਸ਼ੂਜ਼ ਹੈਗੇ ਨੇ ਜਾਂ ਫਿਰ ਤੁਹਾਡੇ ਕੋਈ ਇੰਜਰੀਜ਼ ਹੈਗੀਆਂ, ਤਾਂ ਅਦਰ ਦੈਨ ਹੋਮਿਓਪੈਥੀ ਅਸੀਂ ਸਾਡੇ ਵਿਊਅਰਸ ਆਲਰੇਡੀ ਜਾਣਦੇ ਨੇ ਕਿ ਸੁਜੋਗ ਹੋਮਿਓ ਕਲੀਨਿਕ ਇੱਕ ਹੋਮਿਓਪੈਥ ਅਤੇ ਕਾਇਰੋਪ੍ਰੈਕਟਰਸ ਦੀ ਟੀਮ ਹੈਗੀ ਹੈ, ਜਿਸ ਦੇ ਅੰਦਰ ਇੰਟਰਨਲ ਹੋਮਿਓਪੈਥੀ ਮੈਡੀਕੇਸ਼ਨਸ ਵਰਤੀਆਂ ਜਾਣੀਆਂ ਨੇ ਅਤੇ ਐਕਸਟਰਨਲ ਜਿਹੜਾ ਆ ਕਾਇਰੋਪ੍ਰੈਕਟਿਕ ਕੇਅਰ ਯੂਜ਼ ਕੀਤੀ ਜਾਂਦੀ ਹੈ, ਜਿਸ ਦੇ ਅੰਦਰ ਕਾਇਰੋਪ੍ਰੈਕਟਰਸ ਆਪਣੀ ਜਿਹੜੀ ਕਹਿ ਸਕਦੇ ਹਾਂ ਸਪੈਸ਼ਲਿਟੀ ਯੂਜ਼ ਕਰਦੇ ਹੈਗੇ ਨੇ, ਤੁਹਾਡੀਆਂ ਸਲਿਪ ਐਂਡ ਫਾਲ ਦੀਆਂ ਇੰਜਰੀਜ਼, ਕੋਈ ਆਰਥਰਾਈਟਸ, ਕੋਈ ਨੀ ਪੇਨ, ਕੋਈ ਜੁਆਇੰਟ ਪੇਨ, ਇੰਟਰਨਲ ਹੈਲਥ ਇਸ਼ੂਜ਼, ਐਨੀਥਿੰਗ ਕੈਨ ਬੀ ਟ੍ਰੀਟਡ ਵਿਦ ਹੋਮਿਓਪੈਥੀ, ਵਿਦ ਕਾਇਰੋਪ੍ਰੈਕਟਿਕ, ਐਕਿਊਪੰਕਚਰ, ਨੀਡਲ, ਲੇਜ਼ਰ ਥੈਰੇਪੀ, ਸੁਜੋਗ ਥੈਰੇਪੀ, ਜੋ ਵੀ ਤੁਹਾਡੇ ਸਰੀਰ ਲਈ ਜ਼ਰੂਰੀ ਹੈਗਾ ਤੁਹਾਨੂੰ ਨੌ ਬਰ ਨੌ ਕਰਨ ਲਈ, ਸਭ ਵਰਤ ਕੇ ਤੁਹਾਨੂੰ ਨੌ ਬਰ ਨੌ ਕੀਤਾ ਜਾਂਦਾ। ਸੋ ਐਨੀ ਹੈਲਥ ਇਸ਼ੂ ਇਫ ਯੂ ਹੈਵ, ਫੀਲ ਫਰੀ ਟੂ ਕੋਂਟੈਕਟ ਸੁਜੋਗ ਹੋਮਿਓ ਕਲੀਨਿਕ, ਸਕਰੀਨ 'ਤੇ ਆ ਰਹੇ ਨੰਬਰ 'ਤੇ ਤੁਸੀਂ ਸਾਨੂੰ ਕਾਲ ਕਰ ਸਕਦੇ। ਦੋਸਤੋ, ਇਹ ਸੀ ਅੱਜ ਦਾ ਪ੍ਰੋਗਰਾਮ, ਉਮੀਦ ਹੈ ਕਿ ਤੁਹਾਨੂੰ ਜ਼ਰੂਰ ਚੰਗਾ ਲੱਗਾ ਹੋਵੇਗਾ। ਇੱਕ ਵਾਰ ਫਿਰ ਦੱਸ ਦਈਏ ਕਿ 145 ਕਲੀਅਰੈਂਸ ਸਟਰੀਟ ਕੈਨੇਡਾ ਦੇ ਕਲੀਅਰੈਂਸ ਦੇ ਬਿਲਕੁਲ ਖੂੰਜੇ ਦੇ ਉੱਪਰ ਸੁਜੋਗ ਹੋਮਿਓ ਕਲੀਨਿਕ ਸਥਿਤ ਆ ਜੀ, ਔਰ ਹਫ਼ਤੇ ਦੇ 7 ਦਿਨ ਤੁਸੀਂ ਇੱਥੇ ਪਹੁੰਚ ਸਕਦੇ ਹੋ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਕਲੀਨਿਕ ਖੁੱਲ੍ਹਦਾ, ਵਾਕ ਇਨ ਕਲੀਨਿਕ ਹੈ। ਕਿਸੇ ਕਿਸਮ ਦੀ ਜਾਣਕਾਰੀ ਵਾਸਤੇ ਤੁਸੀਂ 647-856-2516 'ਤੇ ਗੱਲਬਾਤ ਕਰ ਸਕਦੇ ਹੋ। ਘੱਟ ਵੱਧ ਬੋਲਿਆ ਗਿਆ ਹੋਵੇ ਤਾਂ ਮੁਆਫ਼ੀ, ਅਗਲੀ ਮੁਲਾਕਾਤ ਤੱਕ ਦਿਓ ਆ ਗਿਆ, ਰੱਬ ਰਾਖਾ।